ਮੈਨੂੰ ਬਿਲਕੁਲ ਪਸੰਦ ਨਹੀਂ ਕਿ ਜਦੋਂ ਮੈਂ ਗੱਲ ਕਰ ਰਿਹਾ ਕੋਈ ਆਪਸ 'ਚ ਗੱਲ ਕਰੇ। ਮੈਂ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ, ਜਿਹਨੂੰ ਮੈਂ ਬੋਰ ਕਰਾਂ ਉਹ ਪਹਿਲਾਂ ਹੀ ਉੱਠ ਕੇ ਬਾਹਰ ਜਾ ਸਕਦਾ, ਕਿਉਂਕਿ ਮੈਂ ਤੁਹਾਡੇ ਲਈ ਆਇਆ। ਮੈਨੂੰ ਬਹੁਤ ਇਨਵੀਟੇਸ਼ਨ ਹੁੰਦੇ ਰੋਜ਼ਦੇ, ਪਰ ਜਦੋਂ ਮੇਰੀ ਬੱਚਿਆਂ ਨਾਲ ਮੇਰੇ ਛੋਟੇ ਭੈਣ ਭਰਾਵਾਂ ਨਾਲ, ਮੈਂ ਤੁਹਾਨੂੰ ਦੋਸਤ ਨਹੀਂ ਬਣਾ ਸਕਦਾ, ਤੁਸੀਂ ਮੇਰੇ ਛੋਟੇ ਭੈਣ ਭਰਾ ਹੋ, ਕਿਉਂਕਿ ਅੱਜ ਕੱਲ੍ਹ ਦੋਸਤੀ ਦਾ ਰਿਸ਼ਤਾ ਵੱਡਾ ਗਿਣਿਆ ਜਾਂਦਾ, ਭੈਣ ਭਰਾ ਦਾ ਰਿਸ਼ਤਾ ਛੋਟਾ ਗਿਣਿਆ ਜਾਂਦਾ। ਮੈਨੂੰ ਲੱਗਦਾ ਕਿ ਭੈਣ ਭਰਾ ਦੇ ਰਿਸ਼ਤੇ ਵੱਡੇ ਤੋਂ, ਉਸ ਤੋਂ ਵੱਡਾ ਕੋਈ ਰਿਸ਼ਤਾ ਨਹੀਂ। ਅਸੀਂ ਅੱਜ ਕੱਲ੍ਹ ਮਹੱਤਵਤਾ ਦੋਸਤੀ ਨੂੰ ਦੇਣ ਲੱਗ ਗਏ ਕਿ ਮੇਰਾ ਦੋਸਤ ਹੈ, ਇਹਦੇ ਨਾਲ ਸਾਰੀਆਂ ਗੱਲਾਂ ਕਰਾਂਗੇ, ਅਤੇ ਭਰਾ ਨੂੰ ਭੁੱਲ ਗਏ। ਪਰ ਯਾਦ ਰੱਖਿਓ ਭੈਣੇ, ਜੋ ਤੁਹਾਡਾ ਭਰਾ ਤੁਹਾਡੇ ਲਈ ਕਰ ਸਕਦਾ, ਤੁਹਾਡਾ ਦੋਸਤ ਕਦੀ ਨਹੀਂ ਕਰ ਸਕਦਾ। ਮੇਰੀ ਵੀ ਘਰੇ ਛੋਟੀ ਭੈਣ ਹੈਗੀ ਹੈ, ਮੈਨੂੰ ਵੀ ਉਹਦੀ ਟੈਨਸ਼ਨ ਰਹਿੰਦੀ ਹੈ, ਉਹਨੂੰ ਵੀ ਮੈਂ ਡਾਂਟਦਾ। ਮੈਂ ਇਸ ਲਈ ਨਹੀਂ ਉਹਨੂੰ ਡਾਂਟਦਾ ਕਿ ਮੇਰੇ ਕੋਲ ਕੁਛ ਲੈਣਾ, ਮੈਨੂੰ ਫਿਕਰ ਹੈ। ਮੇਰੇ ਨਾਲ ਉਹੀ ਕੁੱਖ 'ਚੋਂ ਜੰਮੀ ਹੈ ਜਿਹੜੀ ਕੁੱਖ 'ਚੋਂ ਮੈਂ ਜੰਮਿਆ, ਅਤੇ ਮੈਨੂੰ ਆਪਣੀ ਭੈਣ ਦੀ ਫਿਕਰ ਰਹਿੰਦੀ ਹੋਵੇ। ਤੁਸੀਂ ਮੇਰੀਆਂ ਸਾਰੀਆਂ ਛੋਟੀਆਂ ਭੈਣਾਂ ਹੋ, ਮੇਰਾ ਛੋਟਾ ਭਰਾ ਵੀ ਹੈ ਇੱਕ, ਮੈਨੂੰ ਉਹਦੀ ਵੀ ਫਿਕਰ ਰਹਿੰਦੀ ਹੈ ਕਿ ਉਲਟੇ ਕੰਮਾਂ 'ਚ ਨਾ ਚੱਲ ਜਾਵੇ, ਗਲਤ ਕੰਮਾਂ 'ਚ ਨਾ ਚੱਲ ਜਾਵੇ। ਅੱਜ ਮੈਂ ਸਟੇਜ 'ਤੇ ਖੜ੍ਹਾ, ਜਦੋਂ ਮੇਰੇ ਸਕੂਲ ਦੇ ਵਿੱਚ ਇੱਦਾਂ ਈਵੈਂਟ ਹੁੰਦਾ ਸੀ ਨਾ, ਮੈਨੂੰ ਨਹੀਂ ਪਤਾ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਅੱਜ ਈਵੈਂਟ ਹੈ, ਅੱਜ ਕਿ ਕੱਲ੍ਹ, ਅੱਜ ਹੀ ਪਤਾ ਲੱਗਿਆ। ਮੈਂ ਜਦੋਂ ਸਕੂਲ ਪੜ੍ਹਦਾ ਸੀਗਾ, ਸਾਡੇ ਸਕੂਲ ਈਵੈਂਟ ਹੁੰਦਾ ਸੀ ਤਾਂ ਟੀਚਰ ਮੇਰੀ ਛੁੱਟੀ ਕਰ ਦਿੰਦੇ ਸੀ, ਇੰਨਾ ਸ਼ਰਾਰਤੀ ਬੱਚਾ ਤੂੰ ਈਵੈਂਟ 'ਚ ਨਹੀਂ ਆਉਣਾ। ਅਤੇ ਗੁਰਸਾਹਿਬ ਦੀ ਕਿਰਪਾ ਦੇਖੋ, ਅੱਜ ਪਰਮਾਤਮਾ ਦੀ ਕਿਰਪਾ ਦੇਖੋ, ਟੀਚਰਾਂ ਨੂੰ ਕਦੀ ਇਹ ਗੱਲ ਬੱਚੇ ਨੂੰ ਨਹੀਂ ਕਹਿਣੀ ਚਾਹੀਦੀ ਕਿ ਤੇਰਾ ਕੁਛ ਨਹੀਂ ਬਣਨਾ। ਉਹ ਬੱਚਾ ਉਹ ਦਿਲ 'ਤੇ ਲੈ ਕੇ ਜਾਂਦਾ, ਉਹ ਫਿਰ ਕੁਛ ਬਣ ਕੇ ਹੀ ਟੱਕਰਦਾ ਕਿ ਮੈਂ ਬਣ ਗਿਆ। ਤਾਂ ਇਸ ਕਰਕੇ ਮੇਰੀ ਟੀਚਰ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ ਮੈਂ ਬੜਾ ਹੀ ਨਲਾਇਕ ਬੱਚਾ, ਬਦਤਮੀਜ਼ ਨਹੀਂ ਸੀਗਾ ਮੈਂ ਕਲਾਸ 'ਚ, ਮੈਂ ਕਦੀ ਕਿਸੇ ਟੀਚਰ ਨੂੰ ਰਵਾਇਆ ਨਹੀਂ, ਕੋਈ ਕਮੈਂਟਰੀ ਨਹੀਂ ਕੀਤੀ ਪਿੱਛੇ ਬਹਿ ਕੇ, ਪਰ ਮੈਂ ਸ਼ਰਾਰਤੀ ਬਹੁਤ ਸੀ, ਨਲਾਇਕ ਬਹੁਤ ਸੀ। ਹੁਣ ਮੇਰੀ ਨਲਾਇਕ ਵਾਲੀ ਗੱਲ ਨੂੰ ਵੀ ਮੋਟੀਵੇਸ਼ਨ ਨਾਲ ਲੈ ਜਿਓ, ਜਿਵੇਂ ਹਰ ਬੰਦਾ ਸਟੇਜ 'ਤੇ ਕਹਿ ਦਿੰਦਾ ਕਿ ਮੈਂ ਕਾਲਜ ਡਰੋਪ ਆਊਟ ਹਾਂ, ਸਕੂਲ ਡਰੋਪ ਆਊਟ ਹਾਂ, ਅਤੇ ਮੈਂ ਕੁਛ ਬਣ ਗਿਆ। ਪੜ੍ਹਾਈ ਜ਼ਿੰਦਗੀ ਦੇ ਵਿੱਚ ਪੜ੍ਹਨ ਲਈ ਜ਼ਰੂਰੀ ਨਹੀਂ ਹੈ, ਐਟੀਕੇਟ ਸਿੱਖਣ ਲਈ ਜ਼ਰੂਰੀ ਹੈ। ਤੁਹਾਨੂੰ ਕੀ ਲੱਗਦਾ ਕਿ ਰੋਜ਼ ਸਵੇਰੇ ਤਿਆਰ ਹੋ ਕੇ ਸਕੂਲ ਜਾਣਾ, ਅਕੌਸ ਥੀਟਾ, ਆ ਹਿਸਟਰੀ ਬਾਰੇ ਪੜ੍ਹਨ ਆਉਂਦੇ ਹੋ ਤੁਸੀਂ, ਤੁਸੀਂ ਲਿਆਕਤ ਪੜ੍ਹਨ ਆਉਂਦੇ ਹੋ, ਤੁਸੀਂ ਮੁਹੱਬਤ ਕਰਨਾ, ਪਿਆਰ ਕਰਨਾ ਪੜ੍ਹਨ ਸਿੱਖਣ ਆਉਂਦੇ ਹੋ ਸਕੂਲ ਦੇ ਵਿੱਚ, ਤੁਸੀਂ ਮੈਥਸ ਪੜ੍ਹਨ ਨਹੀਂ ਆਉਂਦੇ, ਤੁਸੀਂ ਸਾਇੰਸ ਪੜ੍ਹਨ ਨਹੀਂ ਆਉਂਦੇ। ਸਕੂਲ ਇੱਕੋ ਰੂਟੀਨ ਦੇ ਵਿੱਚ ਬਾਰ ਬਾਰ ਜਾ ਕੇ ਤੁਹਾਨੂੰ ਪਤਾ ਲੱਗਦਾ ਕਿ ਦੁਨੀਆਦਾਰੀ ਕੀ ਹੈ। ਤਾਂ ਮੈਂ ਬੇਨਤੀ ਕਰੂੰਗਾ ਕਿ ਜੇ ਪਹਿਲੀ ਗੱਲ ਕਿਸੇ ਮਨ ਦੇ ਵਿੱਚ ਕੋਈ ਸਵਾਲ ਆਵੇ ਤਾਂ ਆਪਸ 'ਚ ਗੱਲਾਂ ਕਰਨ ਦੀ ਬਜਾਏ ਮੈਨੂੰ ਪੁੱਛ ਲਓ ਹੱਥ ਖੜਾ ਕਰਕੇ। ਜੇ ਮੈਂ ਬੋਰ ਕਰ ਰਿਹਾ ਹਾਂ ਤਾਂ ਵੀ ਆ ਨਿੱਕਾ ਜਿਹਾ ਹੱਥ ਖੜਾ ਕਰ ਦਊਂ, ਮੈਂ ਸਮਝ ਲਊਂਗਾ ਕਿ ਮੈਂ ਬੋਰ ਕਰ ਰਿਹਾ, ਨਾਓ ਆਈ ਹੈਵ ਟੂ ਲੀਵ। ਬਟ ਮੈਂ ਚਾਹੁੰਦਾ ਕਿ ਜੇ ਮੈਂ ਤੁਹਾਡੇ ਨਾਲ ਹੁਣ ਵਾਰਤਾਲਾਪ ਕਰਨ ਲਈ ਆਇਆ ਤਾਂ ਮੈਂ ਜ਼ਰੂਰ ਤੁਹਾਡੀ ਉਹ ਗੱਲ ਖਾਨੇ ਪਏ ਦਿਮਾਗ ਦੇ ਵਿੱਚ, ਕਿਉਂਕਿ ਜਦੋਂ ਅਸੀਂ ਤੁਹਾਡੀ ਜਗ੍ਹਾ 'ਤੇ ਬੈਠੇ ਸੀਗੇ, ਮੈਂ ਵੀ ਕੋਈ ਬਹੁਤੀ ਲੰਬੀ ਉਮਰ ਦਾ ਨਹੀਂ ਹੈਗਾ, ਆਈ ਐਮ 26-26 ਹਾਂ ਮੈਂ ਹਜੇ, ਅਤੇ ਤੁਸੀਂ 20-21 ਦੇ ਹੋਵੋਗੇ, 4-5 ਸਾਲ ਛੋਟੇ ਉਮਰ ਤੋਂ, ਜਾਂ 18 ਦੇ ਹੋਵੋਗੇ, 17 ਦੇ ਹੋਵੋਗੇ। ਭੈਣਾਂ ਹਲਾਰੀਆਂ, ਨਹੀਂ ਨਹੀਂ ਅਸੀਂ ਇੰਨੇ ਵੱਡੇ ਨਹੀਂ ਹੈਗੇ। ਕਿੰਨੇ? 17-18 ਦੇ ਹੋ? 17-18 15? ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਤਾਂ ਚਲੋ ਤੁਹਾਡੇ ਸਕੂਲ ਆਡੀਟੋਰੀਅਮ ਹੈ, ਜਦੋਂ ਸਾਡੇ ਫੰਕਸ਼ਨ ਹੁੰਦਾ ਤਾਂ ਸਾਨੂੰ ਠੰਡ 'ਚ ਬਿਠਾ ਦਿੰਦੇ ਸੀ ਬਾਹਰ, ਤਾਂ ਸਾਨੂੰ ਇਹੀ ਟੈਨਸ਼ਨ ਰਹਿੰਦੀ ਸੀ ਕਿ ਕੋਈ ਪ੍ਰੋਗਰਾਮ ਹੋਰ ਅੱਗੇ ਹੋਵੇ, ਸਾਇੰਸ ਵਾਲੀ ਮੈਡਮ ਦਾ ਪੀਰੀਅਡ ਨਿਕਲ ਜਾਵੇ, ਮੈਥ ਵਾਲੇ ਸਰ ਦਾ ਪੀਰੀਅਡ ਨਿਕਲ ਜਾਵੇ, ਸਰ ਥੋੜ੍ਹੀ ਹੋਰ ਸਪੀਚ ਸੁਣਨੀ ਨਹੀਂ। ਸਾਡੇ ਡਾਇਰੈਕਟਰ ਸਾਹਿਬ ਨੇ ਜਦੋਂ ਬੋਲਣਾ, ਮੈਂ ਕਹਿੰਦਾ ਸਰ 10 ਮਿੰਟ ਹੋਰ ਲਾ ਦਿਓ, ਪੀਰੀਅਡ ਸ਼ੁਰੂ ਹੋਣ ਵਾਲਾ ਅਤੇ ਫਿਰ ਜਾ ਕੇ ਅਸੀਂ ਵਿਹਲੇ ਬੈਠਾਂ। ਪਰ ਅੱਜ ਉਹ ਚੀਜ਼ਾਂ ਜਦੋਂ ਖੁਦ ਆ ਕੇ, ਹੁਣ ਮੈਂ ਸੋਚਦਾ ਕਿ ਮੈਂ ਐਸਾ ਕੀ ਬੋਲਾਂ, ਐਸੀ ਕਿਹੜੀ ਸਪੀਚ ਮੈਂ ਕੱਢ ਕੇ ਲਿਆਵਾਂ ਕਿ ਤੁਹਾਡੇ ਅੰਦਰ ਉਹ ਗੱਲਾਂ ਪਾਵਾਂ। ਜਿੰਨੇ ਵੀ ਮੇਰੇ ਵੀਰ ਇੱਥੇ ਵੱਡੇ ਬੋਲ ਕੇ ਗਏ ਨੇ, ਤੁਸੀਂ ਇਹਨਾਂ ਦੇ ਅੰਦਰ ਇੱਕ ਨੋਟਿਸ ਗੱਲ ਕੀਤੀ? ਇਹ ਅੱਜ ਜਿਹੜੀ ਵੀ ਜਗ੍ਹਾ 'ਤੇ ਬੈਠੇ ਨੇ ਸੰਤੁਸ਼ਟ ਨੇ, ਪਰ ਇਹ ਚਾਹੁੰਦੇ ਨੇ ਕਿ ਜੋ ਜੋ ਜ਼ਿੰਦਗੀ 'ਚ ਇਹਨਾਂ ਨੇ ਸਿੱਖਿਆ, ਭਾਵੇਂ ਉਹ ਸਾਡੇ ਵਕੀਲ ਸਾਹਿਬ ਸੀ ਜਾਂ ਨੀਰਜ ਸਰ ਨੇ ਸਾਡੇ ਪੁਲਿਸ ਮਹਿਕਮੇ 'ਚੋਂ ਨੇ, ਇਹ ਇਸ ਸਟੇਜ 'ਤੇ ਆ ਕੇ ਕੀ ਸਮਝਦੇ ਨੇ? ਜਿੱਦਾਂ ਬਾਈ ਜੀ ਨੇ ਕਿਹਾ ਕਿ ਮੇਰੀਆਂ ਗੱਲਾਂ ਕੁਛ ਕੌੜੀਆਂ ਵੀ ਲੱਗਣਗੀਆਂ, ਵਧੀਆ ਵੀ ਲੱਗਣਗੀਆਂ, ਮੈਨੂੰ ਲੱਗਦਾ ਕਿ ਮੇਰੀਆਂ ਸਾਰੀਆਂ ਗੱਲਾਂ ਹੀ ਤੁਹਾਨੂੰ ਕੌੜੀਆਂ ਲੱਗਣ। ਪਤਾ ਨਹੀਂ ਜ਼ਿੰਦਗੀ 'ਚ ਤੁਹਾਡੇ ਨਾਲ ਕਦੀ ਮੁਲਾਕਾਤ ਹੋਣੀ ਹੈ ਦੁਬਾਰਾ ਕਿ ਨਹੀਂ ਹੋਣੀ। ਮੈਂ ਆਪਣੀ ਜ਼ਿੰਦਗੀ 'ਚ ਆਪਣੇ 4 ਦੋਸਤਾਂ ਨਾਲ, ਮੇਰੇ ਪਰਿਵਾਰ ਨਾਲ ਮੈਂ ਖੁਸ਼ ਹਾਂ। ਉਹ ਮੇਰੇ ਬਾਰੇ ਕੀ ਸੋਚਦੇ ਨੇ ਮੈਨੂੰ ਸਿਰਫ ਉਹਨਾਂ ਦਾ ਫਰਕ ਪੈਂਦਾ, ਦੁਨੀਆ ਮੇਰੇ ਬਾਰੇ ਕੀ ਸੋਚਦੀ ਹੈ ਮੈਨੂੰ ਫਰਕ ਨਹੀਂ ਪੈਂਦਾ। ਤੁਸੀਂ ਮੇਰੇ ਕੱਪੜਿਆਂ 'ਤੇ ਕਮੈਂਟ ਕਰੋ, ਮੇਰੇ ਵਾਲਾਂ 'ਤੇ ਕਮੈਂਟ ਕਰੋ, ਮੇਰੇ ਤੌਰ 'ਤੇ ਕਮੈਂਟ ਕਰੋ, ਆਈ ਡੋਂਟ ਕੇਅਰ, ਕਿਉਂਕਿ ਮੈਨੂੰ ਪਤਾ ਮੈਂ ਕੀ ਹਾਂ। ਮੈਨੂੰ ਕਿਸੇ ਹੋਰ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕਿ ਯਾਰ ਮੈਂ ਚੰਗਾ ਕਿ ਮਾੜਾ। ਔਰ ਜ਼ਿੰਦਗੀ ਦੇ ਵਿੱਚ ਸਭ ਤੋਂ ਉੱਤੇ ਚੀਜ਼ ਆਪਣੀ ਜ਼ਿੰਦਗੀ 'ਚ ਜਿਹੜੀ ਰੱਖੋਗੇ ਨਾ, ਉਹ ਕਰਮ ਰੱਖੀਓ। ਕਰਮ ਕੀ ਹੁੰਦਾ? ਅੱਜ ਤੁਸੀਂ 15 ਸਾਲ ਦੇ ਹੋ, ਬੱਚੇ ਕਹਿ ਕੇ ਆਪਣੇ ਆਪ ਨੂੰ ਹਰ ਗੱਲ ਨਾਲ ਕੱਢ ਦਿਆ ਕਰੋ ਕਿ ਹਜੇ ਤਾਂ ਜਿਹਦੀ ਛੋਟੇ ਹਾਂ। ਗਲਤ ਸਹੀ ਦਾ ਪਤਾ ਹੈ ਨਾ ਕੀ ਹੁੰਦਾ, 500 ਦੇ ਨੋਟ ਦੇ 1000 ਦੀ ਪਛਾਣ ਪਤਾ ਹੈ ਨਾ ਕੀ ਹੁੰਦਾ, ਹੁਣ ਤਾਂ 2000 ਦੇ ਆ ਗਏ। ਜ਼ਿੰਦਗੀ 'ਚ ਸਭ ਤੋਂ ਉੱਤੇ ਚੀਜ਼ ਹੈ ਕਰਮ, ਧਰਮ ਤੋਂ ਵੀ ਉੱਤੇ। ਬੰਦਾ ਧਰਮੀ ਬਾਅਦ 'ਚੋਂ, ਪਹਿਲਾਂ ਕਰਮੀ ਬਣੇ। ਅੱਜ ਮੈਂ ਧਰਮੀ ਬਣ ਜਾਂ, ਗਲ 'ਚ ਗਾਲਾ ਮਾਲਾ ਪਾਲਵਾਂ, ਸਵੇਰੇ ਸ਼ਾਮ ਰੱਬ ਨੂੰ ਮੰਨਾਂ, ਅੰਦਰੋਂ ਮਨ ਹੋਵੇ ਖੋਟਾ, ਲੋਕਾਂ ਨਾਲ ਕਰਾਂ ਧੋਖੇ, ਲੋਕਾਂ ਨੂੰ ਮੈਂ ਫਰੌਡ ਕਰਾਂ, ਲੋਕਾਂ ਦਾ ਮੈਂ ਮਾੜਾ ਸੋਚਾਂ, ਮੇਰੇ ਉਸ ਧਰਮੀ ਹੋਣ ਦਾ ਫਾਇਦਾ ਹੈ? ਸਭ ਤੋਂ ਪਹਿਲਾਂ ਬੰਦਾ ਕਰਮਾਂ ਤੋਂ ਵੱਡਾ ਹੋਣਾ ਚਾਹੀਦਾ। ਤੁਹਾਡੇ ਕਰਮ
ਜਦੋਂ ਦੁਪੱਟਾ ਪਾ ਕੇ ਨਾ ਇੱਕ ਕੁੜੀ ਐਕਟਿਵਾ ਤੇ ਜਾ ਰਹੀ ਹੁੰਦੀ, ਉਹਨੂੰ ਪਿੱਛੇ ਨਾ ਦੋ ਮੁੰਡੇ ਤੰਗ ਕਰਨ ਲੱਗ ਜਾਂਦੇ ਐਕਟਿਵਾ ਤੇ, ਬੁਲਟ ਦੇ ਹੁੰਦੇ ਆ, ਤੰਗ ਕਰ ਰਹੇ ਹੁੰਦੇ ਕੁੜੀ ਨੂੰ, ਤੇ ਉਹ ਵਿਚਾਰੀ ਹੱਸੋ ਨਾ, ਸਾਡੀ ਭੈਣ ਵੀ ਹੋ ਸਕਦੀ ਹੈ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਕਿਸੇ ਦੀ ਭੈਣ ਨਾਲ ਓਨਾ ਕੁ ਮਾੜਾ ਕਰੋ ਜਿੰਨਾ ਕੁ ਆਪਣੀ ਨਾਲ ਹੁੰਦਾ ਦੇਖ ਸਕੋ, ਓਨਾ ਕੁ ਉਹਨੂੰ ਤੜਪਾਓ, ਓਨਾ ਕੁ ਉਹਨੂੰ ਧੋਖਾ ਦਿਓ, ਓਨੀ ਕੁ ਉਹਨੂੰ ਗਾਲ ਕੱਢੋ। ਆਪਾਂ ਕੁੜੀਆਂ ਨੂੰ ਗਾਲਾਂ ਕੱਢਦੇ ਨਾ, ਬੜੇ ਕੂਲ ਬਣਦੇ ਹਾਂ। ਜੇ ਕਦੀ ਆਪਣਾ ਜ਼ੋਰ ਜਮੈਸ਼ ਕਰਨੀ ਹੋਵੇ ਨਾ ਜਿਮ 'ਚ 50-50 ਕਿਲੋ ਵਾਲੇ ਡੰਬਲ ਹੁੰਦੇ, ਉਹਨੂੰ ਚੱਕ ਕੇ ਕਰੋ, ਦੇਖਾਂਗੇ ਇਹਦੇ ਪੱਟਾਂ 'ਚ ਕਿੰਨਾ ਜ਼ੋਰ ਹੈ। ਇੱਕ ਕੁੜੀ ਨੂੰ ਗਾਲ ਕੱਢ ਕੇ ਆਪਾਂ ਕਹਿੰਦੇ ਆਪਾਂ ਬਹੁਤ ਵੱਡੇ ਲੀਡਰ ਬਣ ਗਏ, ਬਹੁਤ ਗੰਦੀ ਗੱਲ। ਐਗਜ਼ਾਮਪਲ ਮੈਂ ਲੈ ਰਿਹਾ ਸੀ ਉਹ ਮਾਸਕ ਵਾਲੀ, ਜਿਹੜਾ ਭੈਣ ਨੇ ਪਾਇਆ ਸੀ ਦੁਪੱਟਾ। ਇੱਕ ਕੁੜੀ ਐਕਟਿਵਾ ਦੇ ਪੈਣੇ ਜਾ ਰਹੀ ਹੁੰਦੀ ਹੈ, ਦੋ ਕੁੜੀਆਂ ਹੁੰਦੀਆਂ ਪਿੱਛੇ, ਦੋਨਾਂ ਨੇ ਉਹ ਪਾਇਆ ਹੁੰਦਾ ਮਾਸਕ, ਤੇ ਇੱਕ ਮੁੰਡਾ ਪਿੱਛੇ ਉਹਨੂੰ ਤੰਗ ਕਰਨ ਲੱਗ ਜਾਂਦਾ, ਬਹੁਤ ਰਸਤੇ 'ਚ ਉਹਨੂੰ ਜਾ ਕੇ ਤੰਗ ਕਰਦਾ ਰਹਿੰਦਾ। ਕੁੜੀ ਵਿਚਾਰੀ ਐਕਟਿਵਾ ਤੇਜ਼ ਚਲਾ ਲੈਂਦੀ ਹੈ, ਕੁੜੀਆਂ ਨੂੰ ਬਹੁਤ ਚੀਜ਼ ਅਕਸਰ ਆਪਣੇ ਪਿੰਡੇ 'ਤੇ ਹੰਢਾਣੀ ਪੈਂਦੀ ਹੈ। ਮੈਂ ਖੁਦ ਦੇਖੀ ਹੈ, ਮੈਂ ਕੀਤੀ ਨਹੀਂ ਕਦੀ, ਪਰ ਮੈਂ ਮੁੰਡਿਆਂ ਨੂੰ ਕੀਤੇ ਦੇਖੀ ਹੈ, ਮੈਂ ਲੜਿਆ ਵੀ ਬਹੁਤ ਹਾਂ। ਉਹਨੇ ਕਹਿੰਦਾ ਤੇਰੀ ਭੈਣ, ਮੈਂ ਕਿਹਾ ਮਤਲਬ ਮੈਂ ਉਡੀਕ ਕਰਾਂ ਉਸ ਦਿਨ ਦੀ ਜਦੋਂ ਮੇਰੀ ਭੈਣ ਵਾਲੇ ਹੁੰਦਾ ਹੋਵੇ। ਅਤੇ ਮੁੰਡੇ ਨੂੰ ਛੇੜਦੇ ਜਾਂਦੇ ਆ ਮੋਟਰਸਾਈਕਲ 'ਤੇ, ਐਕਟਿਵਾ 'ਤੇ ਜਾ ਕੇ ਵਿਚਾਰੀ ਕੁੜੀ ਕਿਤੋਂ ਗਲੀਆਂ ਤੋਂ ਨਿਕਲ ਕੇ ਘਰ ਚਲ ਜਾਂਦੀ ਹੈ। ਮੁੰਡਾ ਟੌਰ ਨਾਲ ਆਪਣਾ ਬੁਲਟ ਬਲਟ ਲੈ ਕੇ ਘਰੇ ਪਹੁੰਚਦਾ, ਮੰਮੀ ਰੋਟੀ ਪਾ, ਮੰਮੀ ਰੋਟੀ ਪਾਉਂਦੀ ਹੈ, ਕਹਿੰਦੇ ਕਿੱਥੇ ਭੈਣ? ਉਹ ਕਮਰੇ 'ਚ ਬੈਠੀ ਹੈ, ਰੋ ਰਹੀ ਹੈ, ਕੁੰਡਾ ਲਾ ਲਿਆ ਉਹਨੇ। ਮੁੰਡਾ ਕਹਿੰਦਾ ਕੀ ਹੋਇਆ ਮੇਰੀ ਭੈਣ ਨੂੰ, ਕੀ ਹੋਇਆ ਮੇਰੀ ਭੈਣ ਨੂੰ? ਬੇਟਾ ਖੋਲ, ਕੁੰਡਾ ਖੋਲ, ਮੈਨੂੰ ਖੋਲ, ਦੱਸ ਕੀ ਹੋਇਆ। ਨਹੀਂ ਨਹੀਂ ਵੀਰੇ, ਮੈਂ ਨਹੀਂ ਖੋਲਣਾ। ਉਹਨੇ ਕੁੰਡਾ ਖੋਲਿਆ, ਕਹਿੰਦੀ ਵੀਰੇ ਅੱਜ ਮੈਨੂੰ ਨਾ ਦੋ ਮੁੰਡਿਆਂ ਨੇ ਬਹੁਤ ਤੰਗ ਕੀਤਾ। ਮੁੰਡੇ ਦਾ ਛਾਤੀ ਫੁੱਲ ਜਾਂਦੀ ਹੈ, ਕਿਹੜਾ ਭੈਣੇ ਵੜਦਾਂਗੇ ਅੱਜ ਮੁੰਡਿਆਂ ਨੂੰ ਫੋਨ ਕਰ ਲੈਂਦਾ, ਆ ਜਾਓ ਬਾਈ ਮੇਰੀ ਭੈਣ ਨੂੰ ਕਿਸੇ ਨੇ ਛੇੜਿਆ, ਆ ਜਾਓ ਕੁੱਟੀਏ। ਭੈਣ ਕਹਿੰਦੀ ਰਹਿਣ ਦੇ ਵੀਰੇ, ਰਹਿਣ ਦੇ। ਉਹ ਸਮਝਾਉਂਦੀ ਰਹੀ। ਐਂਡ 'ਚ ਮੁੰਡਾ ਜਦੋਂ ਜਿੱਦ ਪੈ ਗਿਆ ਨਾ, ਉਹਨੇ ਸ਼ੀਸ਼ਾ ਦਿਖਾਤਾ, ਕਹਿੰਦੀ ਆਹ ਮੁੰਡਾ ਸੀ, ਉਹ ਭਰਾ ਆਪ ਹੀ ਸੀ। ਤਾਂ ਮੈਂ ਤੁਹਾਨੂੰ ਕੋਈ ਲੈਕਚਰ ਦੇਣ ਨਹੀਂ ਆਇਆ, ਪਿਆਰ ਮੁਹੱਬਤ ਵਾਲੀਆਂ ਗੱਲਾਂ ਇਸ ਉਮਰ ਦੇ ਵਿੱਚ ਹੁੰਦੀਆਂ, ਹੋਣੀਆਂ ਚਾਹੀਦੀਆਂ ਵੀ ਹੈ, ਇਹ ਉਮਰ ਹੈ, ਇਸ ਤੋਂ ਨਹੀਂ ਆਪਾਂ ਰੁਕ ਸਕਦੇ। ਪਰ ਜਿਹੜੀ ਅਹਿਮ ਚੀਜ਼ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਜ਼ਿੰਦਗੀ ਆਪਣੇ ਕੋਲ ਇੱਕ ਹੈ, ਇਹ ਕੰਮਾਂ ਵਾਸਤੇ ਬਹੁਤ ਉਮਰ ਪਈ ਹੈ। ਜਦੋਂ ਇੱਕ ਮੁੰਡਾ ਕਾਮਯਾਬ ਹੋ ਜਾਂਦਾ ਨਾ, ਵਧੀਆ ਕੁਛ ਬਣ ਜਾਂਦਾ, ਵਕੀਲ ਬਣ ਜਾਂਦਾ, ਔਰ ਪਹਿਲੀ ਗੱਲ ਆਪਾਂ ਨਾ ਪੰਜ ਚੀਜ਼ਾਂ ਸ਼ੁਰੂ ਤੋਂ ਸੋਚਦੇ ਆਏ ਹਾਂ ਬਣਨਾ, ਕੋਈ ਕਹਿੰਦਾ ਮੈਂ ਡਾਕਟਰ ਬਣਨਾ, ਕੋਈ ਕਹਿੰਦਾ ਮੈਂ ਵਕੀਲ ਬਣਨਾ, ਕੋਈ ਕਹਿੰਦਾ ਮੈਂ ਅਫਸਰ ਬਣਨਾ, ਉਸ ਤੋਂ ਬਾਅਦ ਅਸੀਂ ਸੋਚ ਹੀ ਨਹੀਂ ਪਾ ਰਹੇ ਅਸੀਂ ਬਣਨਾ ਕੀ ਹੈ। 10 ਲੱਖ UPS ਐਗਜ਼ਾਮਸ ਦੇ ਵਿੱਚ ਹਰ ਸਾਲ ਬੱਚੇ ਰਜਿਸਟਰ ਫਾਰਮ ਕਰਦੇ ਨੇ ਔਰ ਸਿਰਫ 10,000 ਸਿਲੈਕਟ ਹੁੰਦੇ ਨੇ, 10,000 ਦੀਆਂ ਸੀਟਾਂ ਖਾਲੀ ਨੇ, 10 ਲੱਖ ਬੱਚਾ ਅਕਰੋਸ ਇੰਡੀਆ ਦੇ ਵਿੱਚੋਂ ਉੱਥੇ ਫਾਰਮ ਭਰ ਰਹੇ। ਇਹਦਾ ਮਤਲਬ ਕੀ ਹੈ ਕਿ ਸਾਨੂੰ ਪਤਾ ਹੀ ਨਹੀਂ ਸਾਡੇ ਅੰਦਰ ਕੀ ਕਲਾ। ਅਸੀਂ ਡਾਕਟਰ ਇਸ ਲਈ ਨਹੀਂ ਬਣਨਾ ਚਾਹੁੰਦੇ ਕਿ ਸਾਨੂੰ ਡਾਕਟਰ ਬਣਨਾ, ਅਸੀਂ ਕਿਸੇ ਹੋਰ ਨੂੰ ਦੇਖ ਕੇ ਡਾਕਟਰ ਬਣਨਾ ਚਾਹੁੰਦੇ। ਮੈਂ ਸਕੂਲ ਦੇ ਵਿੱਚ ਕਦੀ ਵੀ ਨਹੀਂ ਸੋਚਿਆ ਸੀਗਾ ਕਿ ਮੈਂ ਕੀ ਕਰਨਾ, ਮੇਰੇ ਜ਼ਿੰਦਗੀ 'ਚ ਕੀ ਬਣਨਾ। ਆ ਮੈਨੂੰ ਆਪਣੇ ਅੰਦਰ ਪਛਾਣਨਾ ਪੈਣਾ ਕਿ ਮੈਂ ਜ਼ਿੰਦਗੀ 'ਚ ਕੀ ਕਰਨਾ ਆਇਆ। ਪਹਿਲੀ ਗੱਲ ਤਾਂ ਸੈਟਿਸਫੈਕਸ਼ਨ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ। ਅੱਜ ਤੁਸੀਂ ਬੁਲਟ ਇਸ ਕਰਕੇ ਨਹੀਂ ਲੈਣਾ ਕਿ ਤੁਹਾਨੂੰ ਪਸੰਦ ਹੈ, ਮੇਰੇ ਯਾਰਾਂ ਕੋਲ ਮੈਂ ਤਾਂ ਲੈਣਾ। ਯਾਰ ਜੇ ਤੂੰ ਸਪਲੈਂਡਰ 'ਤੇ ਖੁਸ਼ ਹੈ ਤਾਂ ਉਹਨੂੰ ਕਹਿ ਕਿ ਮੈਨੂੰ ਸਪਲੈਂਡਰ 'ਤੇ ਹੀ ਮੈਂ ਖੁਸ਼ ਹਾਂ, ਜੇ ਕਈਆਂ ਕੋਲ ਸਾਈਕਲ ਵੀ ਹੈ। ਅੱਜ ਤੁਸੀਂ ਵੱਡੀ ਗੱਡੀ ਇਸ ਲਈ ਨਹੀਂ ਲੈਣਾ ਚਾਹੁੰਦੇ ਕਿ ਤੁਸੀਂ ਉਹ ਲੈਣਾ ਚਾਹੁੰਦੇ ਹੋ, ਤੁਸੀਂ ਇਸ ਲਈ ਲੈਣਾ ਚਾਹੁੰਦੇ ਹੋ ਕਿ ਦੁਨੀਆ ਕੋਲ ਗੱਡੀਆਂ ਹੋ ਗਈਆਂ। ਆਪਣੇ ਅੰਦਰ ਪਹਿਲਾਂ ਸੈਟਿਸਫੈਕਟਰੀ ਬਿਠਾਓ ਕਿ ਮੈਂ ਜ਼ਿੰਦਗੀ 'ਚ ਖੁਸ਼ ਹਾਂ। ਤੁਹਾਨੂੰ ਮੈਂ ਅੱਜ ਵੀ ਉਹ ਗੱਡੀਆਂ ਵਾਲੇ ਮਿਲਵਾ ਦਾਂਗਾ ਜਿਹਨਾਂ ਕੋਲ ਬਹੁਤ ਵੱਡੀਆਂ ਵੱਡੀਆਂ ਗੱਡੀਆਂ, ਪਰ ਜ਼ਿੰਦਗੀ 'ਚ ਖੁਸ਼ੀਆਂ ਨਹੀਂ ਹੈ। ਜ਼ਿੰਦਗੀ 'ਚ ਬੇਟਾ ਖੁਸ਼ੀ ਬਹੁਤ ਮੈਟਰ ਕਰਦੀ ਹੈ, ਔਰ ਜਿਹੜੇ ਕਰਮ ਨੇ ਉਹ ਇੰਨੇ ਕੁ ਤਗੜਾ ਸਰਕਲ ਘੁਮਾਉਂਦੇ ਨੇ। ਜਦੋਂ ਕਰਮਾਂ ਦਾ ਕਹਿੰਦੇ ਨਾ ਕਿ ਵਟ ਗੋਜ਼ ਅਰਾਊਂਡ ਦੈਟ ਕਮਜ਼ ਅਰਾਊਂਡ, ਇਹ ਗੱਲਾਂ ਸੱਚ ਨੇ। ਅੱਜ ਜਿੰਨੇ ਵੀ ਗਲਤ ਕੰਮ ਮੁੰਡੇ ਸਕੂਲਾਂ ਦੇ ਵਿੱਚ ਕੁੜੀਆਂ ਨਾਲ ਕਰਦੇ ਨੇ ਜਾਂ ਮੁੰਡਿਆਂ ਨਾਲ ਯਾਰ ਮਾਰ ਕਰਦੇ ਨੇ, ਇਹਦਾ ਛੁਟਕਾਰਾ ਨਹੀਂ ਹੋਣਾ, ਇਹਦਾ ਭੁਗਤਾਨ ਕਰਨਾ ਪੈਣਾ। ਅੱਜ ਨਹੀਂ ਤਾਂ 5 ਸਾਲ ਬਾਅਦ, 5 ਸਾਲ ਬਾਅਦ ਤਾਂ 10 ਸਾਲ ਬਾਅਦ, ਔਰ ਉਹ ਟਾਈਮ ਐਸਾ ਹੋਣਾ ਜਦੋਂ ਤੁਸੀਂ ਰੱਬ ਨੂੰ ਮੱਥੇ ਟੇਕਣੇ ਨੇ ਕਿ ਮੈਨੂੰ ਗਲਤੀ ਦਾ ਦੱਸ ਦੇ ਮੇਰੇ ਕੋਲ ਕੀ ਹੋ ਗਈ। ਔਰ ਰੱਬ ਬੋਲਦਾ ਨਹੀਂ ਹੁੰਦਾ। ਆਪਣੀ ਲਾਈਫ ਦੇ ਵਿੱਚ ਕੋਈ ਕਰਮ ਐਸਾ ਨਹੀਂ ਕਰਨਾ ਕਿ ਕੱਲ੍ਹ ਨੂੰ ਅੱਖਾਂ ਦਿਖਾਉਣ ਜੋਗੇ ਨਾ, ਔਰ ਰੱਬ ਦੇ ਮੂਹਰੇ ਹਮੇਸ਼ਾ ਅੱਛੇ ਕਰਮ ਕਰੋ, ਜਿੰਨਾ ਹੋ ਸਕੇ ਕਿਸੇ ਦੀ ਮਦਦ ਕਰੋ, ਔਰ ਕਿਸੇ ਦੀ ਫਰਿਸ਼ਤਾ ਬਣ ਕੇ ਮਦਦ ਕਰੋ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਕਿ ਕੋਈ ਤੁਹਾਡੀ ਜ਼ਿੰਦਗੀ 'ਚ ਫਰਿਸ਼ਤਾ ਬਣ ਕੇ ਆਵੇ। ਅੱਜ ਬੰਦਾ ਕਹਿੰਦਾ ਮੇਰੀ ਜ਼ਿੰਦਗੀ 'ਚ ਮੈਂ ਇਕੱਲਾ ਹੀ ਹਾਂ ਯਾਰ, ਮੈਨੂੰ ਕੋਈ ਨਹੀਂ ਪੁੱਛਦਾ। ਤੂੰ ਕਿਸੇ ਨੂੰ ਪੁੱਛਿਆ ਯਾਰ? ਦੁਨੀਆ ਮਤਲਬ ਦੀ ਹੈ, ਕੋਈ ਕਿਸੇ ਦੀ ਮਦਦ ਨਹੀਂ ਕਰਦੀ। ਤੂੰ ਕੀਤੀ? ਨਹੀਂ, ਮੈਂ ਨਹੀਂ ਕੀਤੀ। ਇੱਥੇ ਕਰਮਾਂ ਦਾ ਹਿਸਾਬ ਸਭ ਦਾ ਆਪਣਾ ਆਪਣਾ। ਜੇ ਬੈਂਕ ਅਕਾਊਂਟ ਸਾਡੇ ਸਭ ਦੇ ਆਪਣੇ ਆਪਣੇ ਨੇ ਨਾ, ਅਸੀਂ ਕੋਈ ਵੀ ਟ੍ਰਾਂਜੈਕਸ਼ਨ ਕਰਦੇ ਹਾਂ ਅਸੀਂ ਜ਼ਿੰਮੇਦਾਰ ਹਾਂ, ਉਵੇਂ ਕਰਮਾਂ ਦੇ ਖਾਤੇ ਨੇ ਉਹਦੀ ਵੀ ਟ੍ਰਾਂਜੈਕਸ਼ਨਾਂ ਦੇ ਜ਼ਿੰਮੇਦਾਰ, ਅਸੀਂ ਆਪਣੇ ਆਪਣੇ ਹਾਂ। ਤਾਂ ਮੇਰੀਆਂ ਭੈਣਾਂ ਇੱਥੇ ਬੈਠੀਆਂ ਨੇ, ਜ਼ਿੰਦਗੀ 'ਚ ਖੂਬ ਤਰੱਕੀ ਕਰੋ, ਦੁਨੀਆ ਤੁਹਾਡੀ ਹੈ, ਕਦਮਾਂ 'ਚ ਕਰ ਸਕਦੇ ਹੋ ਆਪਣੇ ਤੁਸੀਂ ਜੇ ਜ਼ਿੰਦਗੀ 'ਚ ਵਾਕਈ ਕੁਛ ਥਾਂ ਲੋ ਕਰਨ ਦੇ ਲਈ। ਔਰ ਮੈਂ ਟੀਚਰਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਾਂ ਬਾਪ ਤੋਂ ਬਾਅਦ ਟੀਚਰਸ ਹੁੰਦੇ ਆ ਜਿਹੜੇ ਇਹਨਾਂ ਦੇ ਆਈਡਲ ਹੁੰਦੇ ਆ। ਅੱਜ ਮੈਂ 4 ਬੱਚਿਆਂ ਨੂੰ ਖੜਾ ਕੇ ਤੇ ਪੁੱਛਣਾ ਨਾ ਕਿ ਤੁਸੀਂ ਕਿਹਦੇ ਫੈਨ ਹੋ, ਤੁਸੀਂ 5 ਲੰਡੂ ਦੇ ਸਿੰਗਰਾਂ ਦਾ ਨਾਮ ਲੈ ਦੋਗੇ ਜਿਹਨਾਂ ਦੀ ਦੇਣ ਸਮਾਜ ਨੂੰ ਕੋਈ ਨਹੀਂ। ਹਮੇਸ਼ਾ ਆਈਡਲ ਚੁਣੋ। ਆਈਡਲ ਕਿੱਦਾਂ ਚੁਣ
ਵਧੀਆ ਗੱਡੀ ਲੈ ਲਈ, ਮੈਂ ਪੈਸੇ ਕਮਾ ਲਏ, ਵਧੀਆ ਫੇਮ ਕਮਾ ਲਿਆ, ਇਹਦਾ ਸੋਸਾਇਟੀ ਨੂੰ ਕੀ ਭਾਅ ਹੋਇਆ ਮੈਨੂੰ ਦੱਸੋ। ਸਾਰੇ ਸਿੱਧੂ ਮੂਸੇਵਾਲਾ ਨਹੀਂ ਬਣ ਸਕਦੇ। ਉਹ ਬੰਦਾ ਫੇਮ ਹੋਣ ਦੇ ਬਾਵਜੂਦ, ਪੈਸਾ ਹੋਣ ਦੇ ਬਾਵਜੂਦ ਇਲੈਕਸ਼ਨ ਲੜਿਆ ਕਿਹਦੇ ਲਈ? ਲੋਕਾਂ ਲਈ, ਸਮਾਜ ਲਈ। ਉਹਨੂੰ ਲੋੜ ਸੀ? ਦੁਨੀਆ ਭਰ ਦੇ ਵਿੱਚ ਜਿਹੜੀ ਸਟੇਜ 'ਤੇ ਉਹ ਪਹੁੰਚ ਗਿਆ, 50-100 ਸਾਲ ਕਿਸੇ ਵੀ ਪੰਜਾਬੀ ਲਈ ਪਹੁੰਚਣਾ ਮੁਸ਼ਕਲ ਹੈ। ਜਿੱਦਾਂ ਦੇ ਉਹ ਗਾਣੇ ਗਾ ਗਿਆ, ਗੋਰੇ ਮਗਰ ਲਾ ਗਿਆ, ਕਾਲੇ ਰਵਾ ਗਿਆ, 150 ਕੰਟਰੀਆਂ ਦੇ ਵਿੱਚ ਉਹਦੀ ਨਿਊਜ਼ ਚੱਲੀ ਸੀ ਜਦੋਂ ਮਰਿਆ ਸੀ। ਸਾਰੇ ਸਿੱਧੂ ਮੂਸੇਵਾਲੇ ਨਹੀਂ ਬਣ ਸਕਦੇ। ਆਪਣੀ ਧਰਤੀ ਨਾਲ ਜੁੜੇ ਰਹੋ, ਜ਼ਿੰਦਗੀ 'ਚ ਕੁਛ ਵੀ ਕਰੋ, ਤੁਹਾਡੀ ਹਮੇਸ਼ਾ ਦੇਣ ਹੋਣੀ ਚਾਹੀਦੀ ਹੈ ਪਿੱਛੇ ਸਮਾਜ ਨੂੰ। ਅੱਜ ਤੁਸੀਂ ਆਡੀਟੋਰੀਅਮ 'ਚ ਬੈਠੇ ਹੋ, ਕਿੰਨੀਆਂ ਸੋਹਣੀਆਂ ਸੋਹਣੀਆਂ ਪੱਗਾਂ ਬੰਨੀਆਂ, ਕੱਪੜੇ ਪਾਏ ਨੇ, ਯੂ ਆਰ ਆਲਰੇਡੀ ਬਲੈਸਡ। ਕੀ ਜ਼ਿੰਦਗੀ 'ਚ ਇੱਕੋ ਦੁੱਖ ਲੈ ਕੇ ਹਾਏ ਮੇਰਾ ਦਿਲ ਟੁੱਟਿਆ, ਉਹਨੂੰ ਹੀ ਬਸ ਹਾਈਲਾਈਟ ਕਰਕੇ ਜ਼ਿੰਦਗੀ 'ਚ ਜੋ ਜੋ ਪਰਮਾਤਮਾ ਨੇ ਦਿੱਤਾ ਉਹ ਭੁੱਲਿਆ ਬੈਠੇ ਹੋ। ਅੱਜ ਕਾਪੀ 'ਤੇ ਜਾ ਕੇ ਲਿਖਿਓ ਕਿੰਨੇ ਕੁ ਦੁੱਖ ਨੇ ਇੱਕ ਪਾਸੇ, ਇੱਕ ਪਾਸੇ ਕਿੰਨੇ ਕੁ ਸੁੱਖ ਨੇ। ਦੁੱਖ ਲਿਖ ਲਿਓ, ਮੈਨੂੰ ਨਹੀਂ ਪਤਾ 3-4 ਹੋਣਗੇ। ਸੁੱਖ ਲਿਖ ਲਿਓ, ਮੇਰੇ ਮਾਂ ਬਾਪ ਸਲਾਮਤ ਹੈ, ਮੇਰੀ ਸਿਹਤ ਠੀਕ ਹੈ, ਮੈਂ ਸਾਹ ਸਹੀ ਤਰੀਕੇ ਨਾਲ ਲੈ ਸਕਦਾ, ਮੇਰੇ ਕੋਲ ਕਾਰ ਹੈ, ਮੇਰੇ ਕੋਲ ਬਾਈਕ ਹੈ। ਤੁਹਾਡੀ ਲਿਸਟ ਨਹੀਂ ਮੁੱਕਣੀ, ਯੂ ਆਰ ਆਲਰੇਡੀ ਬਲੈਸ ਸੋ ਮਚ। ਬਟ ਅਸੀਂ ਰੋਨੇ ਕੀ ਲੈ ਕੇ ਹਾਂ, ਹਾਏ ਮੇਰਾ ਦਿਲ ਟੁੱਟ ਗਿਆ। 15 ਸਾਲ ਦੀ ਉਮਰ 'ਚ ਦਿਲ ਟੁੱਟ ਗਿਆ, ਹਜੇ ਤਾਂ ਅੱਗੇ ਪਤਾ ਨਹੀਂ ਕਿੰਨੀ ਵਾਰੀ ਟੁੱਟਣਾ ਹੈ। ਹਜੇ ਤਾਂ ਸਕੂਲ ਦੇ ਵਿੱਚ ਜਿਹੜੇ ਦਿਲ ਟੁੱਟਦੇ ਨੇ, ਉਹ ਤਾਂ ਬੇਟਾ ਤਿਆਰੀ ਰੱਖੋ, ਇਹ ਤਾਂ ਸਿਰਫ ਰਿਹਰਸਲਸ ਹੁੰਦੀਆਂ ਕਿ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਅੱਗੇ ਕਿੰਨੇ ਦਿਲ ਟੁੱਟਣੇ ਨੇ, ਕਿੰਨੀ ਯਾਰ ਮਾਰ ਹੋਣੀ ਹੈ, ਕਿੰਨਿਆਂ ਨੇ ਤੁਹਾਨੂੰ ਧੋਖਾ ਦੇਣਾ ਜਿਨ੍ਹਾਂ ਦੇ ਨਾਲ ਤੁਸੀਂ ਦਿਲੋਂ ਖੜਨਾ। ਸੋ ਗੈਟ ਰੈਡੀ, ਇਹਦਾ ਰੋਲਰ ਕੋਸਟਰ ਸ਼ੁਰੂ ਹੋ ਰਿਹਾ ਜੀ ਜ਼ਿੰਦਗੀ ਦਾ, ਅੱਗੇ ਬਹੁਤ ਸਪੀਡ ਹੈ। ਤਾਂ ਆਓ ਮੈਦਾਨ ਦੇ ਵਿੱਚ, ਔਰ ਜੇ ਮਨ ਦੇ ਵਿੱਚ ਕੋਈ ਸਵਾਲ ਜਵਾਬ ਹੋਇਆ ਕਿਸੇ ਵੀ ਤੁਹਾਡੇ ਲੈਕਚਰ ਦੇ ਰਿਲੇਟਡ, ਤਾਂ ਮੈਨੂੰ ਜ਼ਰੂਰ ਪੁੱਛੋ ਖੜੇ ਹੋ ਗਏ। ਤਾਂ ਜਿੰਨੇ ਵੀ ਵੀਰ ਇੱਥੇ ਬੈਠੇ ਨੇ, ਮੈਂ ਬੇਨਤੀ ਕਰਾਂਗਾ ਕਿ ਅੱਜ ਤੋਂ ਬਾਅਦ ਮੈਨੂੰ ਖੁਸ਼ੀ ਹੋਊਗੀ ਜੇ ਤੁਸੀਂ ਕਿਸੇ ਭੈਣ ਨੂੰ ਐਕਟੀਵਾ 'ਤੇ ਜਾਂਦੇ ਨੂੰ ਤੰਗ ਨਹੀਂ ਕਰੋਗੇ। ਮਹਿਸੂਸ ਕਰਕੇ ਦੇਖੋ ਯਾਰ, ਤੁਸੀਂ ਮੁੰਡਾ ਹੋਵੋ, 4 ਕੁੜੀਆਂ ਤੁਹਾਨੂੰ ਛੇੜ ਰਹੀਆਂ ਹੋਵੋ, ਜਲਾਲਤ ਨਾਲ ਹੀ ਮਰ ਜਾਓਗੇ। ਕਈ ਮੁੰਡੇ ਸੋਚ ਰਹੇ ਹੋਣੇ ਬਾਈ ਛੇੜਨ, ਕਦੀ ਈਵ ਟੀਜ਼ਿੰਗ ਨਹੀਂ ਕਰਨੀ, ਕਦੀ ਕਿਸੇ ਕੁੜੀ ਨੂੰ ਅਨਕੰਫਰਟੇਬਲ ਮਹਿਸੂਸ ਨਾ ਕਰਾਓ। ਹਮੇਸ਼ਾ ਉਦਾਂ ਦੇ ਮੁੰਡੇ ਬਣੋ ਜਿੱਦਾਂ ਦਾ ਘਰ ਵਾਲਾ ਆਪਣੀ ਭੈਣ ਲਈ ਚਾਹੁੰਦੇ ਹੋ। ਆਪਣੀ ਭੈਣ ਦਾ ਵਿਆਹ ਕਰਨਾ ਨਾ ਸਾਰਿਆਂ ਨੇ, ਜੀਜਾ ਲੱਭਦੇ ਹੋ, ਕਿਵੇਂ ਦਾ ਲੱਭਦੇ ਹੋ? ਮੁੰਡਾ ਸਹੀ ਹੋਵੇ, ਖਾਂਦਾ ਪੀਂਦਾ ਨਾ ਹੋਵੇ, ਕੋਈ ਗਲਤ ਨਾ ਹੋਵੇ, ਵਧੀਆ ਨੇਚਰ ਹੋਵੇ, ਲੜਦਾ ਨਾ ਹੋਵੇ। ਤੇ ਆਪਾਂ ਕੀ ਹਾਂ? ਸਿਰੇ ਦੇ ਲੜਾਕੂ, ਸਿਰੇ ਦੇ ਗਾਲਬਾਜ਼, ਸਿਰੇ ਦੇ ਗੰਦ, ਸਿਰੇ ਦੀ ਗੰਦੀ ਸੋਚ ਵਾਲੇ, ਸਿਰੇ ਦੇ ਲੋਕਾਂ ਨੂੰ ਗੰਦੀਆਂ ਨੀਤਾਂ ਨਾਲ ਦੇਖਣ ਵਾਲੇ, ਤੇ ਜੀਜਾ ਲੱਭ ਰਿਹਾ ਇੱਦਾਂ ਦਾ ਜਿਹੜਾ ਕਦੀ ਆਪ ਨਹੀਂ ਬਣ ਸਕਦੇ। ਸੋ ਜਿੱਦਾਂ ਦਾ ਵੀ ਤੁਸੀਂ ਜਵਾਈ ਆਪਣਾ ਘਰ ਦਾ ਚਾਹੁੰਦੇ ਹੋ, ਉਵੇਂ ਦੇ ਬਣ ਜਾਓ। ਅੱਛੇ ਕੰਮ ਕਰੋ ਜ਼ਿੰਦਗੀ 'ਚ। ਤਾਂ ਬਹੁਤ ਵਧੀਆ ਪ੍ਰੋਗਰਾਮ ਅੱਜ ਦਾ ਹੋਇਆ, ਮੈਂ ਬੜਾ ਥੈਂਕਫੁਲ ਹਾਂ ਕਿ ਮੈਨੂੰ ਇਨਵਾਈਟ ਕੀਤਾ। ਆਈ ਐਮ ਜਸਟ ਹੇਅਰ ਟੂ ਇੰਟਰੈਕਟ ਵਿਦ ਯੂ, ਕਿ ਸ਼ਾਇਦ ਮੇਰੀ ਇੱਕ ਅੱਧੀ ਗੱਲ ਕਿਸੇ ਭੈਣ ਭਰਾ ਨੂੰ ਜੱਚ ਜਾਵੇ, ਅਤੇ ਜ਼ਿੰਦਗੀ 'ਚ ਆਪਣੇ ਕੰਮ ਕਰਨਾ ਸ਼ੁਰੂ ਕਰ ਦੇਵੇ, ਕੁਛ ਬਣੋ, ਕੁਛ ਕਰੋ। ਜੇ ਕੋਈ ਮਨ 'ਚ ਸਵਾਲ ਜਵਾਬ ਹੋਇਆ ਤਾਂ ਮੈਨੂੰ ਅੱਛਾ ਲੱਗੇਗਾ ਜੇ ਤੁਸੀਂ ਪੁੱਛੋਗੇ। ਸਟੇਜ 'ਤੇ ਆ ਕੇ ਨਹੀਂ ਪੁੱਛਣਾ ਤੁਸੀਂ, ਮੈਂ ਤੁਹਾਡੇ ਕੋਲ ਆ ਜਾਂਦਾ, ਪੁੱਛ ਲਓ। ਡਾਊਟ ਨਹੀਂ ਰੱਖਣਾ ਮਨ ਦੇ ਵਿੱਚ ਕੋਈ ਵੀ। ਅਨਮੋਲ ਜੀ, ਅਨਮੋਲ ਨੇ ਗੱਲ ਕਹੀ ਹੈ ਤੁਹਾਨੂੰ ਕਿ ਈਵ ਟੀਜ਼ਿੰਗ ਜਾਣ ਤੋਂ ਕਈ ਵਾਰੀ ਕੀ ਹੁੰਦਾ ਕਿ ਜਿਹੜੀਆਂ ਭੈਣਾਂ ਈਵ ਟੀਜ਼ਿੰਗ, ਤੁਸੀਂ ਕਿਸੇ ਨੂੰ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਜਾਂ ਕੋਈ ਕੋਈ ਵੀ ਬੰਦਾ ਕਿਸੇ ਲੜਕੀ ਨੂੰ ਛੇੜ ਰਿਹਾ, ਤੰਗ ਕਰ ਰਿਹਾ, ਉਹ ਜਲਦਬਾਜ਼ੀ ਆਪਣੀ ਐਕਟੀਵਾ, ਆਪਣੀ ਕਾਰ ਹੜਬੜਾ ਤੇਜ਼ੀ ਚਲਾ ਲੈਣ, ਰੱਬ ਨਾ ਕਰੇ ਸਲਿਪ ਹੋ ਜਾਵੇ, ਕਿਸੇ ਚੀਜ਼ 'ਚ ਵੱਜ ਜਾਵੇ, ਉਹਦੇ ਨਾਲ ਬੁਰਾ ਹੋ ਜਾਵੇ, ਕਿਸੇ ਦੀ ਜ਼ਿੰਦਗੀ ਲੈ ਲੇਗੀ ਤੁਹਾਡੀ ਉਹ ਚੀਜ਼। ਸੋ ਇਹਦੇ ਇਹ ਵੀ ਇੱਕ ਟ੍ਰੈਫਿਕ ਰੂਲ ਦੇ ਵਿੱਚ ਮੈਂ ਕਹੂੰਗਾ ਇਹ, ਜਾਂ ਜ਼ਿੰਦਗੀ ਦੀ ਸੇਫਟੀ ਦੇ ਵਿੱਚ ਇਹ ਚੀਜ਼ਾਂ ਸਾਡੇ ਕੰਮ ਆਉਣੀ ਚਾਹੀਦੀਆਂ। ਦੇਖੋ, ਅਸੀਂ ਇਹ ਰੂਲ ਤਾਂ ਹੀ ਅਪਣਾਵਾਂਗੇ, ਉਸ ਵੀਰ ਦੀ ਗੱਲ ਨੂੰ ਸਮਝੋ, ਰੂਲ ਤਾਂ ਹੀ ਅਪਣਾਵਾਂਗੇ ਜੇ ਅਸੀਂ ਪਹਿਲਾਂ ਅੱਛੇ ਚੰਗੇ ਇੱਕ ਇਨਸਾਨ ਬਣਾਉਣੇ। ਕਾਬਲ ਇਨਸਾਨ ਬਾਅਦ 'ਚੋਂ ਬਣਿਓ, ਪਹਿਲਾਂ ਅੱਛੇ ਇਨਸਾਨ ਬਣੋ, ਲਾਇਕ ਇਨਸਾਨ ਬਣੋ। ਲਾਇਕ ਇਨਸਾਨ ਬਣਨ ਵਾਸਤੇ ਆਪਣੇ ਗੁਰੂਆਂ ਦੇ ਪੈਰ ਫੜ ਕੇ ਰੱਖਿਓ। ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਸੋ ਮਚ। ਪਰਮਾਤਮਾ ਤੁਹਾਨੂੰ ਬਹੁਤ ਤਰੱਕੀ ਦੇਵੇ। ਆਪਣੀ ਤਰੱਕੀ ਦੇ ਰਾਹ ਖੋਲ੍ਹਣਾ ਚਾਹੁੰਦੇ ਹੋ ਨਾ, ਦੂਜਿਆਂ ਲਈ ਦੁਆ ਕਰਨੀ ਸ਼ੁਰੂ ਕਰ ਦਿਓ ਕਿ ਰੱਬਾ ਤੈਨੂੰ ਬਹੁਤ ਦੇਵੇ, ਕਿਉਂਕਿ ਇਸ ਬੰਦੇ ਨੂੰ ਇਹਦੀ ਮਿਹਨਤ ਦਾ, ਇਹਦੀ ਕਰਮਾਂ ਦਾ ਮਿਲਣਾ, ਮੇਰੇ ਬੋਲੇ 'ਤੇ ਨਹੀਂ ਮਿਲਣਾ। ਜੇ ਇਹਨੂੰ ਮੈਂ ਸ਼ਾਬਾਸ਼ੀ ਦੇ ਦੂੰਗਾ ਤਾਂ ਯਾਦ ਰੱਖੇਗਾ ਕਿ ਕਿਸੇ ਟਾਈਮ ਇਸ ਬੰਦੇ ਨੇ ਮੈਨੂੰ ਆਪਣੇ ਮੂੰਹੋਂ 2 ਲਫ਼ਜ਼ ਸ਼ਾਬਾਸ਼ੀ ਦੇ ਕਹੇ ਸੀ, ਭਾਵੇਂ ਝੂਠੇ ਹੀ ਕਹੇ ਸੀ। ਹਰ ਬੰਦਾ ਜ਼ਿੰਦਗੀ ਦੇ ਵਿੱਚ ਆਪਣੇ ਕਰਮ ਲਿਖ ਰਿਹਾ ਆਪ, ਔਰ ਉਹਨੇ ਕੁਛ ਕਰਨਾ ਹੀ ਕਰਨਾ। ਤੁਸੀਂ ਸਿਰਫ ਇੱਕ ਹਿੱਸਾ ਬਣੋ, ਉਹਨੂੰ ਐਪਰੀਸ਼ੀਏਟ ਕਰ ਦਿਉ। ਮੈਂ ਆਪਣੀ ਐਨ ਜੀ ਓ ਦੀ ਕੋਈ ਗੱਲ ਨਹੀਂ ਕੀਤੀ ਇੱਥੇ ਤੁਹਾਡੇ ਨਾਲ, ਪਰ ਮੈਂ ਚਾਹੁੰਦਾ ਕਿ ਮੈਨੂੰ ਉਹ ਭੈਣ ਨੇ ਇਮੋਸ਼ਨਲ ਕਰਤਾ ਇੱਥੇ ਆ ਕੇ। ਮੈਂ ਸੋਚੀ ਤਾਂ ਬਹੁਤ ਕੁਛ ਬੈਠਾ ਸੀ, ਪਰ ਮੈਂ ਬਲੈਂਕ ਹੋ ਗਿਆ ਜਦੋਂ ਉਹਨੇ ਆ ਕੇ ਕਿਹਾ ਕਿ ਮੇਰੀ ਦਾਦੀ ਪੂਰੇ ਹੋ ਗਏ ਅਤੇ ਮੇਰੀ ਦਾਦੀ ਤੁਹਾਡੇ ਵੀਡੀਓ ਦੇਖਦੇ ਸੀਗੇ। ਮੇਰੀ ਔਕਾਤ ਨਹੀਂ ਹੈ ਇੰਨੀ ਮੈਨੂੰ ਜਿੰਨਾ ਪਰਮਾਤਮਾ ਨੇ ਦੇ ਤਾ ਇਸ ਜਨਮ ਦੇ ਵਿੱਚ। ਮੈਨੂੰ ਲੱਗਦਾ ਕਿ ਇਹ ਗੱਲ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਕਹਿੰਦੇ ਨੇ ਕਿ ਹਰ ਪਲ ਕੋ ਐਸੇ ਜੀਓ ਜੈਸੇ ਕਿ ਆਖਰੀ ਹੋ। ਤਾਂ ਮੈਂ ਰਾਤ ਨੂੰ ਅੱਜ ਵੀ ਇਹੀ ਸੋਚ ਕੇ ਸੋਨਾ ਕਿ ਰੱਬਾ ਤੂੰ ਜਿੰਨਾ ਕਰਾ ਤਾ ਨਾ, ਮੈਨੂੰ ਲੱਗਦਾ ਕਿ ਮੈਂ ਮੇਰਾ ਪੂਰਾ ਹੋ ਗਿਆ ਦੁਨੀਆਂ ਦੇ ਵਿੱਚ ਆਉਣਾ। ਮੇਰੀ ਹੁਣ ਕੋਈ ਇਹ ਨਹੀਂ ਹੈ ਕਿ ਮੈਂ ਉਹ ਕਰਨਾ, ਮੈਂ ਆਹ ਕਰਨਾ, ਮੈਂ ਕੁਛ ਨਹੀਂ ਕਰਨਾ। ਮੈਂ ਜਿੰਨਾ ਕੁ ਪਰਮਾਤਮਾ ਨੇ ਮੈਨੂੰ ਕਰਾ ਤਾ ਹੁਣ ਤੱਕ, ਮੈਂ ਸ਼ੁਕਰ ਗੁਜ਼ਾਰ ਹਾਂ। ਔਰ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਟਾਈਮ ਬਹੁਤ ਘੱਟ ਹੈ, ਸ਼ੁਰੂ ਹੋ ਜਾਓ ਅੱਜ ਤੋਂ ਹੀ।
इन्होंने बहुत एग्जाम्पल दिखाई सचिन तेंदुलकर दी लखा करोड़ एग्जाम्पल्स ने। चलो एक बंदा जो मशहूर हो जाता बंदा वो नाम लैन लग जाता बट थोड़े आले दुआले किसी टीचर को बह जाओ अपने उन्होंने पूछ लो उन्होंने संघर्ष लाइफ तुम उन्होंने आइडल बना लो अपना। जरूरी नहीं कि हर मशहूर बंदा जो गल कवे वह सच्ची है। मशहूर होना एक लॉजिकल गल करना इन्हों च बहुत फर्क है। मशहूर कोई भी हो सकता मशहूर बहुत फेसबुक के नाम ऐसे ने जेडे लोगों बस ऐ एक दूजे माड़ा बोल के ही मशहूर हो ही जाते हैं। मशहूर होना मैटर नहीं करता, मैटर करता कि तुहाडी स्टोरी च कितना दम है, तुसीं तुहाडी स्टोरी किन्नियां नूं इंस्पायर कर सकती है। इन्हां दी स्टोरी है जिहड़ी जिस हालत दे विच इह लोकां नूं इंस्पायर करदे ने सच्चा यादव बन के। मैं अपनी इन्हां दोनों अखां दे नाल इस बंदे नूं बारिश दे विच गोडे गोडे पाणी मैं अपनी कार दे विच अपने घर जा रहा हुंदा इह बारिशां दे विच पूरा भेस बदल के अपना पसीनों पसीनी बारिश दे विच गटर वाला पाणी चल रहा इह बंदा उहदे विच चल रहा मैं देख के कहिंदा भाई साहब किदे लई इह बंदा कर की रहा। इन्हों का फेसबुक से पेज है कुमार गौरव के नाम से, तुम सारे फॉलो करो, इंस्टाग्राम से फॉलो करो, चंगी चीज़ा फॉलो करो। और तुम्हें पता मैं थोड़ी जिंदगी के आने वाले पांच साल दस सकता थोड़ी यूट्यूब की रिसर्च देख के कि तुम सारा दिन सर्च की करते हो, सर्च के कि वैलिड कंटेंट है, कि यूजफुल तुम सुनते हो, तुम कुछ नहीं सुनते यूजफुल। तुम पांच मैं इतिहास के सवाल पूछ लाना थोड़े को एक तो जवाब नहीं दिता जाना क्योंकि असं कभी सुने ही नहीं। असं तो सारा दिन अपने कपड़े की शकीनिया च रह गए ते बस गाने सुनन दे विच रह गए और सिख कुछ भी नहीं रहे। पग ते सिर ते दस्तार सजाई है गुरु साहिबां दे नाम ते इह स्कूल है, कदी उन्हां दे इतिहास बारे पढ़ो। उन्होंने अपना परिवार वार्ता लोकां लई कौम लई साडे कोल दिहाड़ी दे 10 मिंट नहीं निकलदे लोकां लई और असीं अपने आप नूं उन्हां दे वारस कहिंदे आ, उन्हां नूं बच्चे कहिंदे आ अपने कि असीं बच्चे हाँ उन्हां दे और असीं उन्हां दी पैरां दी मिट्टी बराबर भी नहीं बन सकदे। ते बहुत वधिया लग्गिया तुहाडे सारिआं नाल मिल के, तो जरूर जो कोई सवाल हो तो आके पूछ सकते हो। थैंक यू सो मच।